ਦਿਖਾ ਦਿਓ ਦੋਸਤਾਂ ਨੂੰ। ਲੋ ਜੀ ਦੋਸਤੋ, ਤੁਹਾਨੂੰ ਮੁਰਗੇ ਦਾ ਸ਼ੌਕ ਕਰਾਉਂਦੇ ਆ। 5000 ਰੁਪਇਆ ਭਾਈ ਮੰਗ ਰਿਹਾ ਜੀ, ਤੇ ਤੁਹਾਨੂੰ ਸ਼ੌਕ ਕਰਾਉਂਦੇ ਆ। ਪਹਿਲੇ ਨਾ ਇਹਦੇ ਫੇਸ ਦਾ ਸ਼ੌਕ ਕਰਾਓ ਤੇ ਨਸਲ ਦੱਸੋ। ਨਸਲ ਭਾਈ ਦੇ ਕਹਿਣ ਦੇ ਮੁਤਾਬਕ ਜੀ ਸਿੰਧੀ ਆ, ਤੇ ਇਹਦੀ ਫੇਸ ਦਾ ਇਹਦਾ ਸ਼ੌਕ ਕਰਾਓ ਫੜ ਕੇ। ਲੋ ਜੀ, ਇਹਦੀ ਅੱਖ ਦਾ ਸ਼ੌਕ ਕਰੋ। ਅੱਖ ਦੇ ਵਿੱਚ ਰੈੱਡ ਡੋਰੇ ਹੈਗੇ ਆ, ਤੇ ਜਿਹੜਾ ਤਿੰਨ ਹੈਗਾ ਵਾ ਨਾ ਬਹੁਤਾ ਵੱਡਾ ਤੇ ਨਾ ਬਹੁਤਾ ਛੋਟਾ ਹੈਗਾ ਵਾ। ਤੇ ਇੱਧਰਲੀ ਸਾਈਡ ਤੋਂ ਫੇਸ ਤੁਹਾਨੂੰ ਦਿਖਾਉਂਦੇ ਆ, ਤੇ ਇਹ ਤੁਸੀਂ ਗੌਰ ਕਰ ਸਕਦੇ ਆ। ਤੇ ਜਿੱਦਾਂ ਠੀਕਰੀ ਨਸਲ ਹੁੰਦੀ ਆ ਮੁਰਗਿਆਂ ਦੀ, ਉੱਦਾਂ ਤਾਜ ਹੈ ਇਹਦਾ।